ਤੁਸੀਂ ਦੇਖ ਰਹੇ ਹੋ ਸਾਂਝ ਟੀਵੀ ਨਿਊਜ਼ ਪੋਰਟਲ। ਜਲੰਧਰ 'ਚ ਨਜਾਇਜ਼ ਕਬਜ਼ਿਆਂ ਦੇ ਕਾਰਨ ਸੜਕਾਂ ਤੇ ਆਵਾਜਾਈ ਕਾਫੀ ਪ੍ਰਭਾਵਿਤ ਹੋ ਰਹੀ ਹੈ, ਜਿਸ ਨੂੰ ਧਿਆਨ 'ਚ ਰੱਖਦੇ ਹੋਏ ਨਗਰ ਨਿਗਮ 'ਚ ਇਹਨਾਂ ਕਬਜ਼ਿਆਂ ਨੂੰ ਹਟਾਉਣ ਲਈ ਵਿਧਾਇਕਾਂ ਦੇ ਨਾਲ ਮੇਅਰ ਨੇ ਮੀਟਿੰਗ ਕੀਤੀ ਸੀ, ਜਿਸ ਤਹਿਤ ਅੱਜ ਜਲੰਧਰ ਦੇ ਨਾਰਥ ਹਲਕੇ ਦੇ ਵਿਧਾਇਕ ਬਾਵਾ ਹੈਨਰੀ ਨੇ ਕਿਹਾ ਕਿ ਕਾਰਪੋਰੇਸ਼ਨ ਵੱਲੋਂ ਜਲੰਧਰ 'ਚ 36 ਵੈਂਡਰ ਜ਼ੋਨ ਬਣਾਏ ਗਏ ਹਨ, ਜਿਸ 'ਚੋਂ 2 ਨਾਰਥ ਹਲਕੇ 'ਚ ਹੈ। ਉਹਨਾਂ ਕਿਹਾ ਕਿ ਇੱਕ ਹਫ਼ਤੇ 'ਚ ਹਲਕੇ 'ਚ ਸਰਵੇ ਕਰਵਾ ਸਾਰੇ ਰੇਹੜੀ ਵਾਲਿਆਂ ਨੂੰ ਵੈਂਡਰ ਜ਼ੋਨ ਤੱਕ ਪਹੁੰਚਾਇਆ ਜਾਵੇਗਾ ਅਤੇ ਮਕਸੂਦਾ ਵੈਂਡਰ ਜ਼ੋਨ ਦਾ ਕੁਝ ਕੰਮ ਰਹਿੰਦਾ ਹੈ ਅਤੇ ਇੱਕ ਹਫ਼ਤੇ 'ਚ ਪੂਰਾ ਹੋ ਜਾਵੇਗਾ, ਜਿਸਦੇ ਸੜਕਾਂ 'ਤੇ ਆਵਾਜਾਈ ਸੰਚਾਰੂ ਢੰਗ ਨਾਲ ਚੱਲ ਸਕੇ। ਜਿਹੜੀ ਅੱਜ ਜਲੰਧਰ ਅਤੇ ਬਾਕੀ ਸ਼ਹਿਰ ਵੀ ਜਿਹੜੇ ਟ੍ਰੈਫਿਕ ਦੀ ਸਮੱਸਿਆ ਨਾਲ ਜੂਝ ਰਹੇ ਹੈ, ਉਹਨੂੰ ਦਰੁਸਤੀ ਦੇ ਵਿੱਚ ਲਿਆਉਣ ਵਾਸਤੇ ਜਿਹੜੇ ਆ ਸਟਰੀਟ ਵੈਂਡਿੰਗ ਪੋਲਿਸੀ ਹੈਗੀ ਹੈ ਜਿਹੜੀ ਜਲੰਧਰ ਦੇ ਮਿਊਂਸੀਪਲ ਕਾਰਪੋਰੇਸ਼ਨ ਕਰ ਰਹੀ ਹੈ, ਉਹਨੂੰ ਰਿਵਿਊ ਕਰਨ ਵਾਸਤੇ ਅਤੇ ਜਿਹੜੀਆਂ ਰੇਹੜੀਆਂ ਅਤੇ ਹੋਰ ਇਨਕਰੋਚਮੈਂਟ ਹੋਈਆਂ ਹੈਗੀਆਂ ਰੋਡਸ ਦੇ ਉੱਤੇ, ਸੋ ਦੈਟ ਜਿਹੜਾ ਟ੍ਰੈਫਿਕ ਦਾ ਫਲੋ ਅਸੀਂ ਸਮੂਥ ਕਰ ਸਕੀਏ, ਉਹਦੇ ਮੁਤਲਕ ਅੱਜ ਤਹਿ ਬਜ਼ਾਰੀ ਦੀ ਟੀਮ ਦੇ ਨਾਲ ਜਿਹੜਾ ਹੋਇਆ ਹੈਗਾ, ਉਹਨਾਂ ਨੂੰ ਟ੍ਰੈਫਿਕ ਪੁਲਿਸ ਦੇ ਨਾਲ ਇੱਕ ਕੋਆਰਡੀਨੇਸ਼ਨ ਕਮੇਟੀ ਬਣਾਉਣ ਦਾ, ਸੋ ਦੈਟ ਮੰਡੇ ਨੂੰ ਅਸੀਂ ਇੱਕ ਇਹਨੂੰ ਰਿਵਿਊ ਕਰਕੇ ਫਿਰ ਨੌਰਥ ਦੇ ਵਿੱਚ ਪੂਰੇ ਇੱਕ ਹਫ਼ਤੇ ਵਾਸਤੇ ਇਹ ਮੁਹਿੰਮ ਚਲਾਵਾਂਗੇ, ਜਿਹਦੇ ਵਿੱਚ ਅਸੀਂ ਟ੍ਰੈਫਿਕ ਦੇ ਫਲੋ ਨੂੰ ਜਿਹੜਾ ਨਿਰੰਤਰ ਕਰ ਸਕੀਏ, ਉਹਦੇ ਵਾਸਤੇ ਅੱਜ ਬੁਲਾਇਆ। ਜਲੰਧਰ ਤੋਂ ਰਵੀ ਗਿੱਲ ਦੀ ਰਿਪੋਰਟ। ਨਵੀਆਂ ਤੇ ਤਾਜ਼ਾ ਖਬਰਾਂ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ YouTube ਚੈਨਲ ਸਬਸਕ੍ਰਾਈਬ ਕਰੋ। ਸਾਂਝ ਟੀਵੀ ਤੇ ਸਿਰਫ ਖਬਰਾਂ ਜਾਣਨ ਦੇ ਲਈ ਨਹੀਂ, ਸੱਭਿਆਚਾਰਕ ਪ੍ਰੋਗਰਾਮ, ਖਾਸ ਮੁਲਾਕਾਤ, ਖਾਸ ਮੁਲਾਕਾਤ ਦੇ ਵਿੱਚ ਸੋਸ਼ਲ ਇਸ਼ੂ, ਪੋਲੀਟੀਕਲ ਇਸ਼ੂ, ਇਹਨਾਂ ਸਾਰੇ ਇਸ਼ੂਜ਼ ਨੂੰ ਜਾਣਨ ਦੇ ਲਈ ਸਬਸਕ੍ਰਾਈਬ ਕਰੋ ਆਪਣਾ YouTube ਚੈਨਲ ਸਾਂਝ ਟੀਵੀ।